So, जड़ी painting तुसी देख रहे हो, काफी famous painting the Sikh Court of Lahore, जिन्हों महाराजा रणजीत सिंह का दरबार भी कहते हैं, यो painting है। मेरा नाम सुखप्रीत सिंह आर्टिस्ट है लुधियाना तो, मैं painting तकरीबन एक साल लाके बनाई है। ये painting महाराजा रणजीत सिंह का दरबार लगिया है। So, Maharaja Ranjit Singh har hafte darbar launde si, jide vich loki apniyan shikaitan dasde si, naviyan naukriyan lende si, bahut sare foreigners aunde si unna ko naukriyan karan. Te ise dauran lokan nu jinna ne koi zameen da jhagda hai kise da ya kise ne koi inaam jitya hai, oh itthe apna pakh rakh sakda si. Eh sariyan precious painting sade kole taan pahunchiyan kyunki Austro-Hungarian artist Augustin Schoeffer ए उत्थों ट्रैवल करके बॉम्बे आया इन्हें अपनी वाइफ नू बॉम्बे छड्डिया आप ये महाराजा रणजीत सिंह के दरबार च आया फिर इन्हें इजाजत मंगी कुछ पेंट करन दी उस तो बाद जड़ियां पेंटिंग ऑगस्टिन शॉफर ने बनाईया उन्हां नू ही मुख रख के बाकी सारे कलाकारां ने बहुत सारियां पेंटिंग दरबार दियां बनाईया जिन्हां तो सरदार कृपाल सिंह जी ने बनाई और मुस्लिम आर्टिस्ट ने बनाईया सो ये पेंटिंग मैं तकरीबन चार पांच पेंटिंगां दी हेल्प लैके कुछ अपने अपने वालों नवे फॉरनर्स एड कीते है विच जेडे फॉरनर्स इतने नौकरियां करते सी ते इस तो अलावा कुछ व्यापारी टाइप बंदे आए हुए ने सऊदी अरेबिया तो जिमें कोई कंधार तो घोड़े बेचना आया सो हाउ आप इस पेंटिंग नू चित्र नू किवें पढ़िए किताब तो आप पढ़ते रहने हैं एक पेंटिंग नू भी पढ़िया जा सकता है तो मैं तुहानू थोड़ी जी पेंटिंग इह पंजा मिनटां च पढ़ाउणा महाराजा रणजीत सिंह सभा च बैठे ने दरबार लग्या है छतर नाल उन्होंने छां कीती हुई है बारह दरी है बिल्डिंग लाहौर च हजे भी बारह दरी उहदे विच कश्मीरी पड़दे लगे ने इत्थे कुछ दो उज़्बेक उज़्बेक कजाक लोग हेल्प लैण आए ने अफगानिस्तान के खिलाफ अफगाना के खिलाफ सो महाराजा रणजीत सिंह हरी सिंह नड़ुआ नूं पुछ रहे हरी सिंह नड़ुआ नूं कि असीं इहनां दी किवें हेल्प कर सकदे हां इसे दौरान ही फकीर हरिदास जो एक तांत्रिक सी काफ़ी कंट्रोवर्शियल रहा वो नाल बैठा उस वेले मशहूर संत बाबा राम सिंह वो बैठे ने जसवंत राव होलकर जो अंग्रेजा तो हार के भज के लाहौर आ गया सी इन्हें पोलिटिकल सैलम ले महाराजा तो वो भी इतने बैठा है महाराजा का वड्डा मुंडा खड़क सिंह जो सिर्फ 9 महीने राज कर सकया क्योंकि खड़क सिंह थोड़ा लेजी सी डरपोक सी एदा सलाहकार चेत सिंह बाजवा एदे सामने कतल कर दिता गया सी सो इन्हें एक हफ्ता रोटी नहीं खाधी सो फकीर अजीजुद्दीन द फॉरेन मिनिस्टर विदेश मंत्री बहुत ही सियाने उन्हां दे ब्रदर फकीर नूरुद्दीन सो खड़क सिंह दा मुंडा नौ निहाल सिंह दी बेटी दा विआह श्याम सिंह अटारी वाला दी बेटी नूं ए व्याह होया सी नौ निहाल सिंह सो अगर इत्थे देखिए तां महाराजा दा परसनल डॉक्टर मार्टिन होनेनबर्गर जिसने महाराजा दा अधरंग दा इलाज कीता सी दूसरी बार जदों अधरंग होया तां मार्टिन अपने देश गया होया सी उस तो अलावा जेकर फॉरनर्स दी गल करिए ज़्यादातर फ्रेंच इटालियन जर्मन अमेरिकन महाराजा को नौकरी करते सी कोई कोई ब्रिटिश भी आ जाता सी जिन्हां चों मूटों फ्रांस तों डी ला फोंट जनरल वेंचुरा डी ला रूश फ्रांस तों ते फोक्स जिन्हों मंडीच कतल किया गया सी शराबी हुए सोल्जर्स इंडियन सोल्जर्स ने कुछ सिख शराब पी रहे सी फोक्स ने उन्होंने रोकया जो मंडी टैक्स लैन गए आ राजा टैक्स नहीं सी दे रहा उन्होंने हरा के टैक्स लिया पर फोक्स ने उसे जड़ी कैंप फायर करी बैठा सी कैंप को शराबी फौजियां ने सिखा ने चक्के अग च छिड़ता सो बड़ी ही बहुत दर्दनाक घटना सी वन कोट लैंड उस तो अलावा ऑस्ट्रिया तो एक बोटैनिकल कलैक्टर आया सी इहदा बाग सी वायना च ते इहने अपने बाग उत्थे ऑस्ट्रिया च लोकां लई खोलिया होया सी बहुत सारे वधिया बूटे इत्थों इकट्ठे करके लै गया सी इसी तरह स्कॉटिश हैगा बहुत मशहूर
ਤੇ ਇਹ ਇਟਾਲੀਅਨ ਅਵੀਤਾਬੀਲ ਹੈ, ਇਟਾਲੀਅਨ ਅਵੀਤਾਬੀਲ ਤੇ ਬਹੁਤ ਮਸ਼ਹੂਰ ਜਨਰਲ ਫ੍ਰੈਂਚ, ਇਹ ਜਨਰਲ ਅਲਾਰਡ, ਜਨਰਲ ਅਲਾਰਡ ਇੱਥੇ ਚੰਬੇ ਦੀ ਇੱਕ ਰਾਣੀ ਬੰਨੋ ਪਾਨਦੇਈ ਨੂੰ ਵਿਆਹਿਆ ਹੋਇਆ ਸੀ ਪਿੱਛੇ ਜੇ ਸੇਂਟ ਰੋਬੇ 'ਚ ਫਰਾਂਸ 'ਚ। ਇਹਨਾਂ ਦਾ ਬੁੱਤ ਵੀ ਇਹਨਾਂ ਦੇ ਗ੍ਰੈਂਡਸਨ ਨੇ ਲਵਾਇਆ, ਇਹਨਾਂ ਦੀ ਵਾਈਫ ਦਾ ਵੀ ਅਤੇ ਮਹਾਰਾਜਾ ਰਣਜੀਤ ਸਿੰਘ ਦਾ ਵੀ। ਇਹਨਾਂ ਦਾ ਇੱਕ ਦੋਸਤ, ਇੱਕ ਯੰਗ ਮੁੰਡਾ ਜਿਹਨੂੰ ਜਗਮਨ ਸਾਹਿਬ ਵੀ ਕਹਿੰਦੇ ਸੀਗੇ, ਜਗਮਨ ਸਾਹਿਬ, ਇਹ ਇੱਕ ਜੜੀਆਂ ਬੂਟੀਆਂ ਇਕੱਠੀਆਂ ਕਰਨ ਵਾਲਾ ਵਿਅਕਤੀ ਸੀ। ਅਤੇ ਅਗਰ ਇਸੇ ਤਰ੍ਹਾਂ ਹੀ ਹੋਰ ਦੇਖੀਏ ਤਾਂ ਬਹੁਤ ਹੀ ਮਹਾਰਾਜਾ ਦਾ ਬਹੁਤ ਮਸ਼ਹੂਰ ਅਤੇ ਦਲੇਰ ਮੁੰਡਾ ਮਹਾਰਾਜਾ ਸ਼ੇਰ ਸਿੰਘ, ਮਹਾਰਾਜਾ ਸ਼ੇਰ ਸਿੰਘ ਜਿਨ੍ਹਾਂ ਨੇ ਬਹੁਤ ਸਾਰੀਆਂ ਲੜਾਈਆਂ ਅਤੇ ਬਹੁਤ ਸਾਰੇ ਹਮਲੇ ਬੜੇ ਬਹਾਦਰੀ ਨਾਲ ਕੀਤੇ। ਮਹਾਰਾਜਾ ਸ਼ੇਰ ਸਿੰਘ ਦੇ ਬਾਰੇ ਅਗਰ ਦੇਖਿਆ ਜਾਵੇ ਤਾਂ ਮਹਾਰਾਜਾ ਸ਼ੇਰ ਸਿੰਘ ਨੂੰ ਧੋਖੇ ਨਾਲ ਕਤਲ ਕੀਤਾ ਗਿਆ ਬਾਗ ਦੇ ਵਿੱਚ। ਇੱਕ ਰਾਈਫਲ ਜੋ ਸੰਧਾ ਵਾਲੀਆ ਸਰਦਾਰ ਅਜੀਤ ਸਿੰਘ ਸੰਧਾ ਵਾਲੀਆ ਜੋ ਇੱਕ ਰਾਈਫਲ ਲਈ ਬੈਠਾ ਸੀ, ਉਹਨੇ ਧੋਖੇ ਨਾਲ ਮਹਾਰਾਜਾ ਵੱਲ ਨਿਸ਼ਾਨਾ ਸਾਧ ਕੇ ਗੋਲੀ ਚਲਾ ਦਿੱਤੀ। ਮਹਾਰਾਜਾ ਨੂੰ, ਸ਼ੇਰ ਸਿੰਘ ਨੂੰ ਪਤਾ ਵੀ ਨਹੀਂ ਸੀ ਕਿ ਮੈਨੂੰ ਧੋਖੇ ਨਾਲ ਮਾਰਿਆ ਜਾ ਰਿਹਾ। ਜਿਉਂ ਹੀ ਮਹਾਰਾਜਾ ਸ਼ੇਰ ਸਿੰਘ ਡਿੱਗਿਆ ਤਾਂ ਪ੍ਰਤਾਪ, ਉਹਨਾਂ ਦਾ ਬੇਟਾ ਪ੍ਰਤਾਪ, ਪ੍ਰਤਾਪ ਸਿੰਘ ਜੋ ਬਹੁਤ ਸੋਹਣਾ ਸੀ, ਜਿਹਦੀਆਂ ਮੋਟੀਆਂ ਅੱਖਾਂ ਦੀ ਗੱਲ ਲੇਡੀ ਲੋਗਨ ਨੇ ਵੀ ਕਈ ਬੁੱਕਾਂ 'ਚ ਕੀਤੀ ਹੈ ਵੀ ਉਹ ਬਹੁਤ ਹੀ ਜ਼ਿਆਦਾ ਸੋਹਣਾ ਸੀ, ਤਾਂ ਇਹ ਭੱਜਿਆ ਤਾਂ ਇਹਨੂੰ ਭੱਜੇ ਜਾਂਦੇ ਨੂੰ ਫੜ ਕੇ ਲਹਿਣਾ ਸਿੰਘ, ਲਹਿਣਾ ਸਿੰਘ ਨੇ ਇਹਨੂੰ ਫੜ ਕੇ ਇਹਦਾ ਗਲ ਵੱਢਿਆ, ਕੀਮਾ ਕੀਤਾ ਇਹਦਾ ਅਤੇ ਇਹਨੂੰ ਕਤਲ ਕਰ ਦਿੱਤਾ। ਦੋਨਾਂ ਦੇ ਸਿਰ ਨੇਜਿਆਂ 'ਤੇ ਟੰਗ ਕੇ ਸੰਧਾ ਵਾਲੀਏ ਸਰਦਾਰ ਲਾਹੌਰ ਕਿਲ੍ਹੇ 'ਚ ਦਾਖਲ ਹੋਏ। ਉਹਨਾਂ ਨੂੰ ਕਿਸੇ ਨੇ ਨਹੀਂ ਰੋਕਿਆ, ਗੇਟ ਖੋਲ੍ਹ ਦਿੱਤੇ ਗਏ ਅਤੇ ਉਹਨਾਂ ਨੇ ਇੱਕ ਤਰ੍ਹਾਂ ਨਾਲ ਆਪਣਾ ਕਬਜ਼ਾ ਕਰ ਲਿਆ ਡੋਗਰਿਆਂ ਦੀ ਹੈਲਪ ਨਾਲ। ਸੋ ਜੇ ਡੋਗਰਿਆਂ ਦੀ ਗੱਲ ਕਰੀਏ ਤਾਂ ਡੋਗਰਿਆਂ 'ਚੋਂ ਗੁਲਾਬ ਸਿੰਘ ਜੀ ਇੱਥੇ ਖੜ੍ਹੇ ਨੇ। ਗੁਲਾਬ ਸਿੰਘ ਬਹੁਤ ਫੇਮਸ ਸੀ। ਉਸ ਤੋਂ ਬਾਅਦ ਸੁਚੇਤ ਸਿੰਘ ਜਿਹਦੀਆਂ 200, ਸੁਚੇਤ ਸਿੰਘ ਜਿਹਦੀਆਂ, ਜਿਹੜਾ ਬਹੁਤ ਸੋਹਣਾ ਸੀ, ਇਹਦੇ 200 ਰਾਣੀਆਂ ਸੀ। ਇਸੇ ਤਰ੍ਹਾਂ ਹੀ ਡੋਗਰਾ ਹੀਰਾ ਸਿੰਘ, ਇਹ ਵੀ ਬਹੁਤ ਸੋਹਣਾ ਸੀ। ਮਹਾਰਾਜਾ ਨੂੰ ਇੱਕ ਵਾਰੀ ਕਿਸੇ ਨੇ ਪੋਰਟਰੇਟ ਬਣਾਉਣ ਲਈ ਕਿਹਾ ਕਿ ਤੁਹਾਡਾ ਅਸੀਂ ਪੋਰਟਰੇਟ ਬਣਾਉਣਾ, ਉਹ ਕਹਿੰਦਾ ਮੈਂ ਇੰਨਾ ਸੋਹਣਾ ਨਹੀਂ, ਤੁਸੀਂ ਹੀਰਾ ਸਿੰਘ ਦਾ ਪੋਰਟਰੇਟ ਬਣਾਓ। ਅਗਰ ਮੁਸਲਿਮ ਦੋਸਤਾਂ ਦੀ ਗੱਲ ਕਰੀਏ ਤਾਂ ਹਰੀ ਸਿੰਘ ਨਲੂਆ, ਹਰੀ ਸਿੰਘ ਨਲੂਆ ਨੇ ਪਿਸ਼ਾਵਰ ਦਾ ਇਲਾਕਾ ਜਿੱਤ ਕੇ, ਪਿਸ਼ਾਵਰ ਦਾ ਇਲਾਕਾ ਜਿੱਤ ਕੇ ਹਰੀ ਸਿੰਘ ਨਲੂਏ ਨੇ ਮੁਹੰਮਦ ਸ਼ੇਰ ਖਾਨ ਨੂੰ ਗਵਰਨਰ ਲਾਇਆ। ਮੁਹੰਮਦ ਸ਼ੇਰ ਖਾਨ ਇੱਥੇ ਟੈਕਸ ਦੇਣ ਆਇਆ। ਮੁਹੰਮਦ ਸ਼ੇਰ ਖਾਨ ਦੇ ਨਾਲ ਉਹਦਾ ਬੇਟਾ ਇਬਰਾਹਿਮ ਖਾਨ ਵੀ ਆਇਆ। ਇਸੇ ਤਰ੍ਹਾਂ ਹੀ ਇੱਕ ਕੰਧਾਰ ਤੋਂ ਕੋਈ ਪਠਾਨ ਤਿੰਨ ਘੋੜੇ ਵੇਚਣ ਲਈ ਲੈ ਕੇ ਆਇਆ, ਤਿੰਨ ਘੋੜੇ, ਅਤੇ ਉਹ ਘੋੜੇ ਆਪਸ 'ਚ ਲੜ ਰਹੇ ਨੇ ਜਾਂ ਕਹਿ ਲਓ ਵੀ ਉਹ ਇੱਕ ਤਰ੍ਹਾਂ ਨਾਲ ਬੰਨੇ ਹੋਏ ਸੀ, ਅਤੇ ਉਹ ਸਕਰੀਮਿੰਗ ਦੇ ਵਿੱਚ ਅਜੋਕੀ ਜਿਹੜਾ ਘੋੜੇ ਨੂੰ ਸੰਭਾਲਣ ਵਾਲਾ ਹੁੰਦਾ ਉਹਨਾਂ ਨੂੰ ਸ਼ਾਂਤ ਕਰ ਰਿਹਾ, ਇੱਕ ਸ਼ਿਕਾਰੀ ਪਿੱਛੋਂ ਉਹਨਾਂ ਨੂੰ ਹੈਂਡਲ ਕਰ ਰਿਹਾ। ਅਤੇ ਇਸੇ ਤਰ੍ਹਾਂ ਹੀ ਕੋਈ ਅਰੇਬੀਅਨ ਸ਼ੇਖ ਸਾਊਦੀ ਅਰੇਬੀਆ ਤੋਂ ਕੋਈ ਸਮਝੌਤਾ ਕਰਨ ਆਇਆ, ਜਿੱਦਾਂ ਕਹਿ ਲਓ ਖੰਜੂਰਾਂ ਦਾ ਕੋਈ ਵਪਾਰੀ ਹੈ ਜਾਂ ਕੋਈ ਹੋਰ ਸਮਝੌਤਾ ਹੋਣ ਆਇਆ। ਇਸੇ ਤਰ੍ਹਾਂ ਹੀ ਯਮਨ ਤੋਂ ਕੋਈ ਆਇਆ ਹੋਇਆ। ਅਤੇ ਅਗਰ ਹੋਰ ਦੇਖੀਏ ਤਾਂ ਇੱਕ ਪਠਾਨ, ਇੱਕ ਬਹੁਤ ਸੋਹਣੀ ਉਹਦੇ ਕੋਈ ਪੁਰਾਣੇ ਸਟਾਈਲ ਦੀ ਰਾਈਫਲ ਹੋਣੀ ਆ, ਉਹ ਕੰਧਾਰ ਤੋਂ ਮਹਾਰਾਜਾ ਨੂੰ ਗਿਫਟ ਕਰਨ ਆਇਆ। ਕਿਉਂਕਿ ਇੱਥੇ ਦਰਬਾਰ 'ਚ ਲੋਕ ਸਿਰਫ ਸ਼ਿਕਾਇਤਾਂ ਹੀ ਨਹੀਂ ਸੀ ਲਾਉਂਦੇ ਜਾਂ ਨਵੀਆਂ ਨੌਕਰੀਆਂ ਨਹੀਂ ਸੀ ਲੈਂਦੇ, ਕਈ ਚੀਜ਼ਾਂ ਗਿਫਟ ਕਰਨ ਵੀ ਆਉਂਦੇ ਸੀ। ਜਿਸ ਤਰ੍ਹਾਂ ਕੋਈ ਅਰਬ ਤੋਂ ਬੰਦਾ ਬਾਜ ਲੈ ਕੇ ਆਇਆ, ਇਹ ਕੋਈ ਸਿੰਗਰ ਆਇਆ, ਸਿੰਗਰ ਇੱਕ ਵਧੀਆ ਸਾਜ ਵਜਾਊਗਾ, ਉਹਦਾ ਬੱਚਾ ਨੱਚੂਗਾ। ਸੋ ਮਹਾਰਾਜਾ ਖੁਸ਼ ਹੋ ਕੇ ਇਹਨਾਂ ਨੂੰ ਕੋਈ ਹੀਰਾ ਜਾਂ ਕੋਈ ਵੱਡਾ ਹਾਰ ਜਾਂ ਕੋਈ ਜ਼ਮੀਨ ਵੀ ਦੇ ਸਕਦਾ ਵਾ। ਕਿਉਂ ਮਹਾਰਾਜਾ ਬਹੁਤ ਦਿਆਲੂ ਸੀ, ਉਹ ਹਰ ਤਰ੍ਹਾਂ ਦੇ ਕਲਾਕਾਰ ਜਾਂ ਕੋਈ ਰਾਈਟਰ, ਕੋਈ ਸਾਜ ਵਜਾਉਣ ਵਾਲੇ, ਸਾਰਿਆਂ ਦੀ ਕਦਰ ਕੀਤੀ ਜਾਂਦੀ ਸੀ। ਇਸ ਤਰ੍ਹਾਂ ਹੀ ਕੋਈ ਘੁਮਾਰ ਪੋਟਰੀ ਲੈ ਕੇ ਆਇਆ ਨਵੇਂ ਸਟਾਈਲ ਦੀ। ਸਾਰਿਆਂ ਨਾਲੋਂ ਜ਼ਰੂਰੀ ਮੈਨੂੰ ਇਸ ਪੇਂਟਿੰਗ 'ਚ ਲੱਗਦਾ ਅਗਸਟਿਨ ਸ਼ੋਇਫਿਟ, ਜਿਹਦੇ ਕਰਕੇ ਅਸੀਂ ਇਹ ਸਾਰੀਆਂ ਪੇਂਟਿੰਗਸ ਤੋਂ ਪਤਾ ਲਾ ਸਕੇ ਕਿ ਉਸ ਵੇਲੇ ਲੋਕ ਕਿੱਦਾਂ ਦੇ ਸੀ, ਕਿਵੇਂ ਰਹਿੰਦੇ ਸੀ। ਸੋ ਸਾਨੂੰ ਅਗਸਟਿਨ ਸ਼ੋਇਫਿਟ ਦਾ ਬਹੁਤ ਥੈਂਕਫੁਲ ਹੋਣਾ ਪਊਗਾ, ਜਿਹਦੇ ਰਾਹੀਂ ਸਾਨੂੰ ਪਤਾ ਲੱਗ ਸਕਿਆ ਕਿ ਉਸ ਟਾਈਮ ਸਮਾਂ ਸੀ ਕਿੱਦਾਂ ਦਾ ਅਤੇ ਲੋਕ ਦਿਖਦੇ ਕਿੱਦਾਂ ਦੇ ਸੀਗੇ। ਇਸੇ ਤਰ੍ਹਾਂ ਹੀ ਉਹਨਾਂ ਦੇ ਦਰਬਾਰ 'ਚ ਕਹਿੰਦੇ ਨੇ ਇੱਕ ਸਾਧੂ ਆਇਆ, ਅਤੇ ਇੱਕ ਅੰਗਰੇਜ਼ ਟਰੈਵਲਰ ਲਿਖਦਾ ਕਿ ਸਾਧੂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਅੰਗਰੇਜ਼ਾਂ ਨੂੰ ਨਾਲ ਨਾ ਬਿਠਾਇਆ ਕਰੋ, ਤੁਹਾਡਾ ਰਾਜ ਖੋ ਲੈਣਗੇ, ਅਤੇ ਮਹਾਰਾਜਾ ਨੇ ਹੱਸ ਕੇ ਗਾਲ ਟਾਲ ਦਿੱਤੀ। ਸੋ ਮੈਂ ਉਹ ਸਾਧੂ ਨੂੰ ਵੀ ਇਸ ਪਿਕਚਰ 'ਚ ਦਿਖਾਇਆ। ਇਸੇ ਤਰ੍ਹਾਂ ਹੀ ਕੋਈ ਪਹਾੜੀ ਰਾਜਾ ਹੈ ਅਤੇ ਹੋਰ ਮੁਲਤਾਨ, ਕਸੂਰ, ਹੋਰ ਇਲਾਕਿਆਂ 'ਤੇ ਵੀ
ਗਵਰਨਰ ਜਾਂ ਕਹਿ ਲਓ ਛੋਟੇ ਰਾਜੇ ਆਏ ਹੋਏ ਨੇ। ਇਸੇ ਤਰ੍ਹਾਂ ਹੀ ਇਸ ਪੇਂਟਿੰਗ 'ਚ ਮੈਂ ਦਿਖਾਇਆ ਕਿ ਕੋਈ ਦਰੋਗਾ ਆ ਪੁਲਿਸ ਵਾਲਾ, ਉਹਨੇ ਦੋ ਚੋਰ ਫੜੇ ਨੇ, ਨੌਮੀ ਚੋਰ ਜਿਹਨਾਂ ਦੇ ਹੱਥ ਘੜੀਆਂ ਲੱਗੀਆਂ ਜੋ ਵੀ ਪੇਸ਼ ਕੀਤੇ ਜਾਣਗੇ। ਕੋਈ ਪਹਿਲਵਾਨ ਜਿਹਨੇ ਕੋਈ ਬਹੁਤ ਵੱਡੀ ਕੁਸ਼ਤੀ ਜਿੱਤੀ ਆ, ਜੋ ਵੀ ਇਨਾਮ ਲੈਣ ਲਈ ਆਪਣੇ ਗਧੇ ਨਾਲ ਉੱਥੇ ਖੜ੍ਹ ਕੇ ਤੁਰਲੇ ਵਾਲੀ ਪੱਗ ਬੰਨੀ ਖੜ੍ਹਾ। ਇਸੇ ਤਰ੍ਹਾਂ ਹੀ ਕੋਈ ਕੋਈ ਤੀਰ ਅੰਦਾਜ਼ ਹੈਗਾ ਮੁੰਡਾ, ਜੋ ਤੀਰ ਕਮਾਨੀ 'ਚ ਮਾਹਰ ਹੋਊਗਾ, ਉਹ ਵੀ ਉੱਥੇ ਹੈ। ਬਹੁਤ ਸਾਰੇ ਵਾਰ ਔਰਫਨ ਅਨਾਥ ਬੱਚੇ ਜਿਨ੍ਹਾਂ ਦੇ ਪਿਤਾ ਜੰਗ 'ਚ ਸ਼ਹੀਦ ਹੋ ਜਾਂਦੇ ਸੀ, ਜਿੱਦਾਂ ਇਹ ਹੈ ਅਨਾਥ ਬੱਚਾ, ਅੱਜ ਉਹਨੂੰ ਕਿਸੇ ਸ਼ਿਕਾਰੀ ਨੇ ਚਿਕਨ ਇਨਾਮ ਦਿੱਤਾ ਕਿ ਚਲੋ ਇਹ ਬੱਚਾ ਅਨਾਥ ਹੈ, ਚਿਕਨ ਲੈ ਲਈਏ। ਇਸੇ ਤਰ੍ਹਾਂ ਹੀ ਕੋਈ ਬਰਡ ਕੈਚਰ ਹੈ, ਪੰਛੀ ਫੜਿਆ ਉਹਨੇ, ਤੋਤਾ ਉਹਦੇ ਕੋਲ, ਉਹ ਸਵੇਰੇ ਉੱਠ ਕੇ ਸਤਿ ਸ਼੍ਰੀ ਅਕਾਲ ਬੁਲਾਉਂਦਾ ਜਾਂ ਹੋਰ ਮਿੱਠੀਆਂ ਮਿੱਠੀਆਂ ਗੱਲਾਂ ਕਰਦਾ, ਉਹ ਮਹਾਰਾਜਾ ਨੂੰ ਇਨਾਮ ਵਜੋਂ ਗਿਫਟ ਵਜੋਂ ਦੇਣ ਆਇਆ। ਸੋ ਮਹਾਰਾਜਾ ਖੁਸ਼ ਹੋ ਕੇ ਇਹਨੂੰ ਕੁਛ ਵੀ ਦੇ ਸਕਦਾ। ਜਿੱਦਾਂ ਕਿ ਨਿੰਗ ਸਿੰਘ ਬੜੀ ਉਤਸੁਕਤਾ ਨਾਲ ਤੋਤੇ ਵੱਲ ਦੇਖ ਰਿਹਾ ਕਿ ਜਿਵੇਂ ਇਹ ਤੋਤਾ ਮੈਨੂੰ ਮਿਲ ਜਾਵੇ। ਇਸੇ ਤਰ੍ਹਾਂ ਹੀ ਲਾਲ ਸਿੰਘ ਹੈ, ਸਿੱਖ ਕਵੈਲਰੀ ਹੈ, ਕੁਛ ਗਿਫਟ ਹੋਰ ਰਾਜਿਆਂ ਤੋਂ ਆਏ ਆ, ਹਾਥੀਆਂ ਤੋਂ ਜੋ ਉਤਾਰੇ ਜਾ ਰਹੇ ਨੇ। ਇਸੇ ਤਰ੍ਹਾਂ ਹੀ ਜੋ ਉਸ ਵੇਲੇ ਝੰਡੇ ਬਾਰੇ ਵੀ ਕੁਛ ਕੰਟਰੋਵਰਸ਼ੀਅਲ ਗੱਲਾਂ ਸੀ ਕਿ ਝੰਡੇ ਦਾ ਕਲਰ ਮਹਾਰਾਜਾ ਨੇ ਉਹਦਾ ਡਿਜ਼ਾਈਨ ਜਾਂ ਉਹਦੇ ਉਹਨੂੰ ਥੋੜ੍ਹਾ ਬਦਲਿਆ ਜਾਂ ਕੀ ਕੀਤਾ। ਇਹ ਝੰਡਾ ਵੀ ਉਦੋਂ ਅਗਸਤਿਨ ਸ਼ਾਰਫਟ ਨੇ ਔਰੰਜ ਦਿਖਾਇਆ ਸੀ ਇਸੇ ਤਰ੍ਹਾਂ ਦਾ ਗੇਰੂਆ। ਇਸੇ ਤਰ੍ਹਾਂ ਹੀ ਸਿੱਖ ਕਵੈਲਰੀ ਹੈ, ਜੋ ਆਪਣਾ ਬਲੂ ਫਲੈਗ ਲੈ ਕੇ ਨਿੰਗ ਸਿੰਘ ਸਿੱਖ ਪਲਟਾ ਨਾ ਕੋਈ ਛੋਟੀ ਉਹ ਖੜੀ ਹੈ। ਉਦੋਂ ਕਾਫੀ ਊਂਠ ਵੀ ਕਾਫੀ ਵਰਤੋਂ 'ਚ ਲਿਆਂਦੇ ਜਾਂਦੇ ਸੀ, ਊਂਠ ਹੋ ਗਏ, ਹਾਥੀ ਹੋ ਗਏ। ਸੋ ਇੱਥੇ ਹਾਥੀ ਅਤੇ ਕੁਛ ਛੋਟੇ ਬੱਚੇ ਜਿਨ੍ਹਾਂ ਦਾ ਨਵਾਂ ਜਨਮ ਹੋਇਆ, ਜੋ ਰੋਇਲ ਬੱਚੇ ਹੋਣਗੇ ਰਾਜ ਦਰਬਾਰ ਨਾਲ ਸੰਬੰਧਿਤ, ਉਹ ਉਹਨਾਂ ਨੂੰ ਲਿਆਂਦਾ ਜਾ ਰਿਹਾ ਅਤੇ ਉਹ ਮਹਾਰਾਜਾ ਨੂੰ ਦਿਖਾਇਆ ਜਾ ਸਕੇ। ਇਸੇ ਤਰ੍ਹਾਂ ਹੀ ਕੁਛ ਸਨੇਪਰ ਨੇ ਜੋ ਮਹਾਰਾਜਾ ਦੀ ਰਾਖੀ ਲਈ ਦੂਰੋਂ ਨਿਗਾਹ ਰੱਖ ਰਹੇ ਨੇ, ਉੱਪਰ ਖੜ੍ਹੇ ਨੇ, ਨਿਸ਼ਾਨ ਸਾਹਿਬ ਲੱਗੇ ਆ। ਸੋ ਕੁਛ ਹੋਰ ਵਿਦੇਸ਼ੀ ਜਿਸ ਤਰ੍ਹਾਂ ਸਟਾਈਨਬਕ ਹੈ, ਜਨਰਲ ਕੋਟ ਹੈ, ਜਨਰਲ ਕੋਟ ਜੀ ਨੇ ਫਾਜ਼ਲੀ ਆਜ਼ਮ ਜ਼ੂ ਨਾਲ ਵਿਆਹ ਕੀਤਾ ਸੀ। ਬਹੁਤ ਸਾਰੇ ਫੋਰਨਰਸ ਇੱਥੇ ਪਹਾੜੀ ਔਰਤਾਂ ਨਾਲ ਵਿਆਹ ਕਰ ਲੈਂਦੇ ਸੀ। ਇਸੇ ਤਰ੍ਹਾਂ ਹੀ ਗੁਰਮੁਖ ਸਿੰਘ ਹੈ, ਜੋ ਤੋਸ਼ੇਖਾਨੇ ਦੇ ਹੈੱਡ ਸੀ, ਜਿਨ੍ਹਾਂ ਨੂੰ ਕਹਿੰਦੇ ਨੇ ਵੀ ਡੋਗਰਿਆਂ ਨੇ ਫੜ ਲਿਆ ਸੀ ਅਤੇ ਕਾਫੀ ਤਸੀਹੇ ਦੇ ਕੇ ਸ਼ਹੀਦ ਕੀਤਾ। ਅਤੇ ਇਸ ਤੋਂ ਇਲਾਵਾ ਹੋਰ ਜਿਸ ਤਰ੍ਹਾਂ ਕੋਈ ਸਾਊਥ ਇੰਡੀਆ ਦਾ ਨੰਦੇੜ ਦਾ ਕੋਈ ਸਿੰਘ ਹੈ ਡਾਰਕ ਕਲਰ ਦਾ, ਵੀ ਉਹ ਵੀ ਕੋਈ ਫੌਜ 'ਚ ਉਦੋਂ ਬੜੇ ਸਾਊਥ ਤੋਂ ਭਰਤੀ ਆ ਕੇ ਇੱਥੇ ਮਹਾਰਾਜਾ ਰਣਜੀਤ ਸਿੰਘ ਕੋਲ ਭਰਤੀ ਹੁੰਦੇ ਸੀ। ਇਸੇ ਤਰ੍ਹਾਂ ਹੀ ਕੋਈ ਬੱਚਾ ਖਜ਼ਾਨਾ ਲਈ ਖੜ੍ਹਾ ਹੈ, ਜਦੋਂ ਉਹਨੂੰ ਬੁਲਾਇਆ ਜਾਊਗਾ ਤਾਂ ਮਹਾਰਾਜਾ ਅੱਗੇ ਖਜ਼ਾਨਾ ਪੇਸ਼ ਕੀਤਾ ਜਾਊਗਾ। ਕੁਛ ਸ਼ਿਕਾਰੀ ਸ਼ਿਕਾਰ ਮਾਰ ਕੇ ਲਿਆਏ ਨੇ, ਜਿਸ ਤਰ੍ਹਾਂ ਇੱਕ ਸ਼ਿਕਾਰੀ ਇੱਕ ਪੂਰੀ ਚੀਤੇ ਦੀ ਡਰੈਸ ਪਾਈ ਖੜ੍ਹਾ ਖੱਲ ਦੀ। ਇਸੇ ਤਰ੍ਹਾਂ ਹੀ ਕੋਈ ਅਰੇਬੀਅਨ ਕੋਈ ਨਵੇਂ ਤਰੀਕੇ ਦਾ ਬਾਜ ਲੈ ਕੇ ਆਇਆ, ਜੋ ਇੱਥੇ ਮਹਾਰਾਜਾ ਨੂੰ ਗਿਫਟ ਕੀਤਾ ਜਾਊਗਾ। ਇਸ ਤਰ੍ਹਾਂ ਦੋ ਜ਼ਿਮੀਂਦਾਰ ਜਿਨ੍ਹਾਂ ਦਾ ਕੋਈ ਜ਼ਮੀਨ ਦਾ ਝਗੜਾ ਹੋਊਗਾ, ਉਹ ਆਪਸ 'ਚ ਸੋਲਵ ਕਰ ਰਹੇ ਨੇ। ਇਸੇ ਤਰ੍ਹਾਂ ਹੀ ਕੁਛ ਬਲੋਚ ਜੋ ਮਹਾਰਾਜਾ ਤੋਂ ਨੌਕਰੀ ਕਰਦੇ ਸੀਗੇ, ਬਲੋਚ ਸੈਨਿਕ ਵੀ ਮੈਂ ਦਿਖਾਏ ਨੇ। ਅਤੇ ਜਾਂ ਕਈ ਵਾਰੀ ਬਹੁਤ ਸਾਰੇ ਪਠਾਣ ਵੀ ਨੌਕਰੀਆਂ ਕਰਦੇ ਸੀ, ਜਿੱਦਾਂ ਮੈਂ ਦੋ ਪਠਾਣ ਭਰਾ ਦਿਖਾਏ ਨੇ। ਸੋ ਜੇ ਹਰ ਕਰੈਕਟਰ ਦੀ ਗੱਲ ਕਰੀਏ ਤਾਂ ਇਸ ਪੇਂਟਿੰਗ 'ਤੇ 2 ਘੰਟੇ ਵੀ ਬੋਲਿਆ ਜਾ ਸਕਦਾ ਹੈ, ਪਰ ਮੁੱਖ ਰੂਪ 'ਚ ਇਹ ਪੇਂਟਿੰਗ ਬਹੁਤ ਹੀ ਪ੍ਰੀਸ਼ੀਅਸ, ਬਹੁਤ ਹੀ ਨੌਲੇਜੇਬਲ ਹੈ। ਹਰ ਬੱਚੇ ਨੂੰ ਇਸ ਪੇਂਟਿੰਗ ਦੇ ਬਾਰੇ 'ਚ ਨੌਲੇਜ ਰੱਖਣੀ ਚਾਹੀਦੀ ਹੈ, ਪਤਾ ਰੱਖਣਾ ਚਾਹੀਦਾ ਵੀ ਇਹ ਪੇਂਟਿੰਗ ਕੀ ਕਹਿ ਰਹੀ ਆ, ਅਸੀਂ ਕੀ ਸੀਗੇ। ਅਤੇ ਇਹਨਾਂ ਉਦਾਹਰਣਾਂ ਨੂੰ ਮੁੱਖ ਰੱਖ ਕੇ ਹੀ ਆਪਾਂ ਆਪਣੀ ਹਿਸਟਰੀ 'ਤੇ ਮਾਣ ਕਰ ਸਕਦੇ ਹਾਂ ਕਿ ਸਾਡੇ ਲੋਕ ਕਿੰਨੇ ਰਿਸ਼ਟ ਪੁਸ਼ਟ ਉੱਚੇ ਲੰਬੇ ਖੁਸ਼ ਅਤੇ ਬੜਾ। ਇਹ 1830-32 ਦਾ ਪੀਰੀਅਡ ਚੱਲ ਰਿਹਾ, 1830-1832 ਦੇ ਨੇੜੇ ਤੇੜੇ ਦਾ, ਬੜਾ ਗਲੋਰੀਅਸ ਪੀਰੀਅਡ, ਬੜੀ ਸ਼ਾਨ ਵਾਲੀ ਪੇਂਟਿੰਗ ਹੈ ਇਹ। ਅਤੇ ਮੈਨੂੰ ਬੜੀ ਖੁਸ਼ੀ ਹੋਏਗੀ, ਤੁਸੀਂ ਮੇਰਾ ਵੀਡੀਓ ਦੇਖ ਰਹੇ ਹੋ ਅਤੇ ਉਹਨੂੰ ਬੱਚੇ ਸਮਝ ਰਹੇ ਨੇ, ਕਦੇ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ, ਸਾਹਮਣੇ ਹੋਏ ਤਾਂ ਸਾਹਮਣੇ ਵੀ ਤੁਹਾਡੇ ਨਾਲ ਗੱਲ ਕੀਤੀ ਜਾਏਗੀ, ਤੁਹਾਨੂੰ ਐਕਸਪਲੇਨ ਕੀਤਾ ਜਾਏਗਾ ਇਸ ਪੇਂਟਿੰਗ ਬਾਰੇ। ਅਤੇ ਮੈਨੂੰ ਬੜੀ ਖੁਸ਼ੀ ਹੈ ਕਿ ਤੁਸੀਂ ਮੇਰੀ ਪੇਂਟਿੰਗ ਨੂੰ ਜੋ ਮੈਂ ਐਕਸਪਲੇਨ ਕਰ ਰਿਹਾ ਸੀ ਉਹਨੂੰ ਬੜੇ ਧਿਆਨ ਨਾਲ ਸੁਣਿਆ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸਪਤੰਬਰ 2017, ਮੈਂ ਸੁਖਪ੍ਰੀਤ ਸਿੰਘ, ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਜੀ, ਇੰਜੋਏ।